मैं कल लिख के गया सी इतने, मैं अपने जबरदस्त हाथ ने नाल लिखे ने सारे, देखे डिजाइन जो है बनाए ने। मैं देखो जी ये देखो जी बर्गर हो गया जी तैयार। काम शाम तो मैं गैरेज आया सी, मैं तुहाडे नाल शेयर करी बंदा काम केड़ी केड़ी चीजा दा करदा है। लोगों दी गड्डियां ट्रैफिक ट्रैफिक आ रही है सामने, यही उन्हों का लोग है जनाब। जावे अंदर तो तुम विखावे की पता कढ़ाई गो इसको देसी हलवा पूड़ी छुड़ी बनाते हो तो अस चेक। अस्सलाम वालेकुम, उम्मीद करता तुम सारे खरीद के नाल हो गए। अज एक नवी वीडियो शेयर कर दें थोड़े नाल। अस गए किधर बाहर तो उस साइड का भी व्यू तुम करा चेक, तो उम्मीद करता थोड़ा पसंद आएगा। लो जी अस जा रहे मोटरवे, मोटरवे रश बड़ा जनाब, तो बारिश भी बड़ी जबरदस्त हो रही है आस्ता आस्ता, ट्रैफिक हो गई स्लो, तो 40 की स्पीड कर दी थी इन्ना। लो जी तो वेख लो नजारे तुहानू कराइए मोटरवे दे, किधरे काम जा रहे हैं वेख लो, बत्तियां छतियां फ्लैश कर रही हैं। मैं मोटरवे भी तुहानू चेक शेक कराइए, गड्डियां जा रही हैं साइड ते, काले काले बदल उत्ते भी है ने जनाब। वेखा जे यूके की बारिश, वाह जी वाह क्या ही बात ने, बारिश तेज शेज हो रही, कदे मठी कदी तेज, वाह। मैं बड़िया बड़िया गड्डिया ला लाओ जी, गड्डी स्टॉप हो गई आ गई ने, क्यू है साइड तू ट्रैफिक ज्वाइन कर रही है, ते बड़ा कोई रौला आना है इतने। पढ़ली गड्डी साइड दे, साइड तू ट्रैफिक खलो गई जे, गड्डी चला नहीं रहा मेरा बॉस, गड्डी चला रहा थोनू पता बॉस मेरा गड्डी चला वधिया जी, ते मैं मठा जा ड्राइवर, ते बॉस कद कहना कद इधर हो कद इधर हो, तो मैं बॉस तू आप ही ड्राइविंग साइड ते बह जा, ते मैं ना लोगों नजारे नजूरे करावा, वेख लो पिछे गड्डियां जा रही ने सारिया ना, ते मैं गड्डी इतने आराम सुकून नाल बैठा, मैं राह दसदा, कई बार राह भी गलत दस दिना, फिर बॉस को पैदी मार शार भी, ते माशाल्लाह इतने 40 की स्पीड हो गई, ते अगे जाके तुहानू करावांगे कोई होर नजारा भी चेक शेक। ऐ वेखा जे बाहर दा रौला, ऐ वेख वाजी मूआ नजारे अज कराइए तुहानू मोटरवे दे, ठीक है जी, मिलते हैं अगे जाके कोई होर नजारा। अस्सलामुअलैकुम, उम्मीद करदा सी सारे खरीद नाल होवोगे, ते अज असीं आए हां चाइना टाउन, ते विखांदे तुहानू चाइना टाउन, टाइन की कह रहे टाउन है की हो जा, आ बिल्डिंग वेख रहे हो सामने, ये उन्होंने लोग है जनाब। जावे अंदर तो तुम विखावे की पता कढ़ाई गोश को देसी हलवा पूड़ी छुड़ी बनाते हो, तो असं कोई चेक शेक करा, है साढ़े गुआढ़ी ने, तो चलने अंदर, तो अंदर तो नज़ारा तुम करावे जबरदस्त जहा जी, है बहुत जबरदस्त, क्योंकि गुआढ़ी ने गुआढ़ियों तो खुश करना होंगे, सानू पता नहीं बनाते की ने अगर होएगा की, ये तो मैंने भी नहीं पता है ना, मैं कैमरा ही खोल कह मामा तू किधर फिर रहा है साढ़े इलाके के अंदर, तो इतने का तुम करावे नज़ारा, तो मैं चाइना टाउन ही विखाइए, खूबसूरत जी बिल्डिंग है, बहुत ही जबरदस्त लोग है, जिम्मे उन्होंने अपने शहर च होंगे इतने भी यह जहाँ होंगे, लोग मेरे वाल वेख रहे हैं कि बंदा कर रहा, देसी बंदा साढ़े इलाके फिर के देसी गल, देसी भी तो नाल चाइनी नहीं तो कम हो रहे हैं, बंदे घूर घूर के वेख रहे हैं, मैं मैंने की है मैं शर्मा शर्मा तो है नहीं, तुम्हारे सामने ही होने के चलेंगे अगर नज़ारा भी तुम कराने, माशाल्लाह बिल्डिंग काफ़ी खूबसूरत है साइड से, आए अस बड़े दूर आ रोड क्रॉस करके जावांगे, वधिया वधिया ने इस साइड ते, आ देखो जी आ चेक करो, सानू फिलहाल तो यही मिली है, बहुत ही वधिया वधिया रेस्टोरेंट है ने साइड ते भी, वधिया वधिया चीज़ा ने इधर, बिल्डिंगा बड़िया जबरदस्त ने इस साइड से, ट्रैफिक श्रैफिक आ रही है, माल इन्हों को वधिया, तो प्राइस चेक कराने जी, प्राइस इन्हों को बड़ी जबरदस्त ने जी, जिन्ना मर्जी खाना लो खाना होगा वधिया, गरंटी होगी देसी माहौल के अंदर बनाएंगे, और देसी माहौल होएगा कि मैं नहीं पता, वेखो जी
ਲੇਕਿਨ ਰੈਸਟੋਰੈਂਟ ਬਹੁਤ ਹੀ ਜ਼ਬਰਦਸਤ ਰੈਸਟੋਰੈਂਟ ਹੈ 10 ਮਿੰਟ ਰੇਟ ਰੁਕਾ ਲੈਣ ਮੈਨੂੰ ਪਤਾ ਹੈ ਕਿ ਜਦ ਕਿ ਤੁਹਾਡੇ ਅੰਦਰ ਇਹਨਾਂ ਕੋਲ ਦੁਕਾਨਾਂ ਕਾਫੀ ਸਾਰੀਆਂ ਨੇ ਸੰਤ ਦੁਕਾਨ ਮਿਲੀ ਨਹੀਂ ਹੈ ਬੰਦ ਹੀ ਨੇ ਸਾਰੀਆਂ ਤਕਰੀਬਨ ਮੈਂ ਕਿਹਾ ਕੋਈ ਨਾ ਕੋਈ ਮਿਲੇਗਾ ਜ਼ਰੂਰ ਆਹ ਵੇਖੋ ਜੀ ਡਿਜ਼ਾਈਨ ਬੜੇ ਜ਼ਬਰਦਸਤ ਬਣੇ ਨੇ ਦੁਕਾਨ ਹੈ ਕਹਿੰਦੇ ਜੀ ਕਾਲ ਕਰੋ ਅੰਦਰ ਨਹੀਂ ਵੜਨਾ ਅਗਰ ਆਪਣੀ ਸ਼ਕਲ ਵਿਖਾਓ ਤਾਂ ਫਿਰ ਅੰਦਰ ਵੜਵਾ ਦੇ ਇਹ ਬਿਲਡਿੰਗ ਮਾਸ਼ਾਅੱਲਾ ਜੀ ਰਾਈਟਿੰਗ ਸੈਟਿੰਗ ਲਿਖੀ ਹੈ ਉੱਤੇ ਸਾਹਮਣੇ ਨਜ਼ਰ ਆ ਰਿਹਾ ਹੋਣਾ ਉੱਤੇ ਵਿਖਾਓ ਜੀ ਉੱਤੇ ਵੀ ਹੈ ਸਾਹਮਣੇ ਜ਼ਬਰਦਸਤ ਜ਼ਬਰਦਸਤ ਹੈ ਥੋੜ੍ਹਾ ਜਿਹਾ ਚਾਈਨਾ ਟਾਊਨ ਹੈ ਜੀ ਦੇਸੀ ਮਾਹੌਲ ਦੇ ਅੰਦਰ ਅਤੇ ਇਸ ਸਾਈਡ 'ਤੇ ਵੀ ਬਿਲਡਿੰਗ ਹੈ ਉਹ ਲੋਗੋ ਲੱਗੇ ਨੇ ਪਿੱਛੇ ਇਹ ਵੇਖੋ ਇਹ ਲੋਗੋ ਵੇਖੇ ਨਾ ਸਾਹਮਣੇ ਦਫ਼ਤਰ ਸਾਰੇ ਬੰਦ ਨੇ ਅੱਜ ਛੁੱਟੀ ਵਾਲਾ ਦਿਨ ਹੈ ਮੈਂ ਕਿਹਾ ਕੋਈ ਦੇਸੀ ਮਾਹੌਲ ਦੇ ਨਾਲ ਖਾਵਾਂਗੇ ਇਹਨਾਂ ਕੋਲ ਖਾਣਾ ਛਾਣਾ ਤਾਂ ਖਾਣਾ ਤਾਂ ਮਿਲਦਾ ਨਹੀਂ ਇੱਥੇ ਅੱਗੇ ਵੀ ਇਹ ਰੈਸਟੋਰੈਂਟ ਨੇ ਛੋਟੇ ਛੋਟੇ ਦੁਕਾਨਾਂ ਹੈ ਨੇ ਖੁੱਲ੍ਹੇ ਨੇ ਅਤੇ ਅਸੀਂ ਅੱਜ ਦੇਸੀ ਮਾਹੌਲ ਹੀ ਚੈੱਕ ਕਰਾ ਰਹੇ ਤੁਹਾਨੂੰ ਖਾਣਾ ਤਾਂ ਮਿਲਿਆ ਨਹੀਂ ਕਿਧਰੋਂ ਆਹ ਵੇਖੋ ਜੀ ਸ਼ਟਰ ਬੰਦ ਹੈ ਕਹਿੰਦੇ ਦੁਕਾਨ ਖੁੱਲ੍ਹੀ ਸ਼ਟਰ ਬੰਦ ਕੀਤਾ ਤਾਂ ਉੱਥੇ ਲਿਖਿਆ ਦੁਕਾਨ ਖੁੱਲ੍ਹੀ ਵੇਖ ਲਓ ਦੋ ਨੰਬਰੀ ਕਰ ਦਿੱਤੀ ਉਹਨਾਂ ਵੀ ਸਾਡੇ ਨਾਲ ਛੋਟਾ ਜਿਹਾ ਹੈ ਦੁਕਾਨਾਂ ਸਾਰੀਆਂ ਬੰਦ ਹਨ ਖਾਣ ਨੂੰ ਕੋਈ ਸ਼ਾਇਦ ਨਹੀਂ ਮਿਲੀ ਅਤੇ ਹੁਣ ਅਸੀਂ ਚੱਲੇ ਹਾਂ ਵਾਪਸ ਅੱਗੇ ਇਹਨਾਂ ਦਾ ਬਹੁਤ ਵੱਡਾ ਸਟੋਰ ਵੀ ਹੈ ਉੱਥੇ ਬਿਲਕੁਲ ਇਸ ਸਾਈਡ 'ਤੇ ਤੁਸੀਂ ਵੇਖੋਗੇ ਇਹ ਵੀ ਨਾਲ ਕੋਈ ਚੀਜ਼ ਹੈ ਜੀ ਕਾਰਟੂਨ ਸ਼ਾਟੂਨ ਬਣੇ ਵਧੀਆ ਜੇ ਅਤੇ ਅੰਕਲ ਔਰ ਜੋ ਬਾਹਰ ਖਲੋਤੇ ਨੇ ਉਸ ਸਾਈਡ 'ਤੇ ਨਾ ਉਹ ਮੇਰਾ ਇੰਤਜ਼ਾਰ ਕਰ ਰਹੇ ਨੇ ਉਹ ਕਹਿੰਦੇ ਬਹੁਤ ਜ਼ਬਰਦਸਤ ਇੱਥੇ ਬਹੁਤ ਵੱਡਾ ਰੈਸਟੋਰੈਂਟ ਹੈ ਉਹ ਮੇਰੇ ਵੱਲ ਵੇਖ ਰਹੇ ਨੇ ਘੂਰ ਪਾ ਕੇ ਇਹ ਬੰਦਾ ਕਰ ਕੀ ਰਿਹਾ ਕਹਿੰਦੇ ਚੱਕਰ ਲੱਗੇ ਤਾਂ ਇਸ ਬਿਲਡਿੰਗ 'ਤੇ ਲਾਜ਼ਮੀ ਆਓ ਜੀ ਆਓ ਜੀ ਉੱਥੇ ਚੱਲੀਏ ਐਂ ਬੰਦ ਪਿਆ ਹੈ ਸਾਈਡ 'ਤੇ ਅਤੇ ਹੁਣ ਅਸੀਂ ਜਾਵਾਂਗੇ ਘਰ ਅਤੇ ਸਾਨੂੰ ਕੋਈ ਚੀਜ਼ ਮਿਲੀ ਨਹੀਂ ਅੱਜ ਉੱਥੇ ਠੀਕ ਹੈ ਜੀ ਮਿਲਦੇ ਹਾਂ ਥੋੜ੍ਹੀ ਦੇਰ ਬਾਅਦ ਅੱਗੇ ਜਾਵਾਂਗੇ ਅੱਗੇ ਉੱਥੇ ਦੁਕਾਨ ਹੈ ਬਹੁਤ ਲੱਗੀ ਡਿੱਗਣ ਲੱਗਾ ਸੀ ਮੈਂ ਇੱਥੇ ਥੱਲੇ ਨਾ ਅਤੇ ਮਾਸ਼ਾਅੱਲਾ ਇੱਧਰ ਕੋਈ ਜ਼ਬਰਦਸਤ ਜੀ ਕੋਈ ਬਣੀਏ ਚੀਜ਼ ਕੰਧ 'ਤੇ ਉਹਨਾਂ ਫੁੱਲ ਬੂਟੇ ਪਾਏ ਨੇ ਉਹ ਵਿਖਾਈਏ ਤੁਹਾਨੂੰ ਛੇਤੀ ਛੇਤੀ ਆ ਜਾਓ ਮੇਰੇ ਪਿੱਛੇ ਕਿਆ ਬੜਾ ਥੋੜ੍ਹਾ ਜਿਹਾ ਅਤੇ ਮਾਸ਼ਾਅੱਲਾ ਮਾਸ਼ਾਅੱਲਾ ਜੀ ਡਰੈਗਨ ਡਰੈਗਨ ਕੰਧ 'ਤੇ ਉਹਨਾਂ ਬਣਾ ਕੇ ਰੱਖੇ ਨੇ ਆਹੋ ਵਿਖਾਈਏ ਤੁਹਾਨੂੰ ਪਾਰਕ ਦੇ ਅੰਦਰ ਚਲੋ ਮਿੱਟੀ ਬਹੁਤ ਇੱਧਰ ਨਹੀਂ ਜਾਂਦੇ ਇੱਧਰ ਬਹੁਤ ਹੀ ਲੋਕ ਬੈਠੇ ਨੇ ਇਹ ਵੇਖੋ ਜੀ ਫੁੱਲ ਬੂਟੇ ਪਾਏ ਨੇ ਇੱਥੇ ਇਹ ਮੈਂ ਕੱਲ ਲਿਖ ਕੇ ਗਿਆ ਸੀ ਇੱਥੇ ਮੈਂ ਆਪਣੇ ਜ਼ਬਰਦਸਤ ਹੱਥ ਦੇ ਨਾਲ ਲਿਖੇ ਨੇ ਸਾਰੇ ਵੇਖਿਆ ਡਿਜ਼ਾਇਨ ਮੈਂ ਬਣਾਏ ਨੇ ਉਹ ਕੈਮਰੇ ਤੋਂ ਬਾਅਦ ਪਹਿਲੇ ਬਣਾਏ ਸੀ ਮੈਂ ਹੁਣ ਤੁਹਾਨੂੰ ਚੈੱਕ ਕਰਾ ਦਈਏ ਬਹੁਤ ਹੀ ਜ਼ਬਰਦਸਤ ਮਾਹੌਲ ਹੈ ਜੀ ਇੱਥੇ ਦਾ ਇਹ ਪਿੱਛੇ ਮੇਰੇ ਪਾਰਕ ਹੈ ਅਗਰ ਤੁਸੀਂ ਖਾਣਾ ਛਾਣਾ ਜ਼ਿਆਦਾ ਖਾ ਲਓ ਤਾਂ ਪਾਰਕ 'ਚ ਆਓ ਜ਼ਰਾ ਵੋਕ ਸ਼ੋਕ ਕਰੋ ਇੱਥੇ ਐਕਸਰਸਾਈਜ਼ ਕਰੋ ਖਾਣਾ ਛਾਣਾ ਹਜ਼ਮ ਕਰੋ ਕਿਉਂਕਿ ਇਹਨਾਂ ਦਾ ਖਾਣਾ ਜਿਹੜਾ ਜ਼ਰਾ ਹੁੰਦਾ ਹੈ ਨਾ ਬਹੁਤ ਹੀ ਹੈਵੀ ਹੁੰਦਾ ਇਸ ਸਾਈਡ 'ਤੇ ਇੱਕ ਬਿਲਡਿੰਗ ਸੀ ਅਤੇ ਮੈਂ ਉੱਧਰ ਗਿਆ ਨਹੀਂ ਮੈਂ ਤੁਹਾਨੂੰ ਬਿਲਡਿੰਗ ਚੈੱਕ ਸ਼ੈੱਕ ਕਰਾ ਦਈਏ ਬਹੁਤ ਵੱਡੀ ਬਿਲਡਿੰਗ ਹੈ ਜੀ ਆ ਜਾਓ ਜੀ ਆ ਜਾਓ ਕੈਮਰੇ ਵਾਲਾ ਮੇਰਾ ਬੜਾ ਸੁਸਤ ਜਿਹਾ ਹੋ ਗਿਆ ਜੀ ਉਹ ਥੱਕ ਗਿਆ ਬਿਲਡਿੰਗ ਬਹੁਤ ਵੱਡੀ ਹੈ ਤੁਹਾਨੂੰ ਦੂਰੋਂ ਨਜ਼ਰ ਆ ਜਾਣੀ ਇਹ ਦੇਖੋ ਬਹੁਤ ਵੱਡੀ ਬਿਲਡਿੰਗ ਹੈ ਦੂਰੋਂ ਇਹਦਾ ਨਜ਼ਾਰਾ ਹੋ ਸਕਦਾ ਨਜ਼ਦੀਕੋਂ ਨਜ਼ਾਰਾ ਨਹੀਂ ਹੋ ਸਕਦਾ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਹੈ ਅਤੇ ਇਹ ਥੋੜ੍ਹਾ ਜਿਹਾ ਤੁਹਾਨੂੰ ਕਰਾਉਣੇ ਨਜ਼ਾਰੇ ਅੱਜ ਦੇ ਅਤੇ ਬਕਾਇਆ ਨਜ਼ਾਰੇ ਕਿਧਰੇ ਹੋਰ ਜਾ ਕੇ ਕਰਾਵਾਂਗੇ ਅਤੇ ਮੇਰੇ ਨਾਲ ਬਣਿਆ ਰਿਹਾ ਜੇ ਅਤੇ ਵੀਡੀਓ ਵੇਖਦੇ ਰਿਹਾ ਜੇ ਅਤੇ ਮਾਸ਼ਾਅੱਲਾ ਮਜ਼ਾ ਆਏਗਾ ਤੁਹਾਨੂੰ ਠੀਕ ਹੈ ਜੀ ਲਓ ਜੀ ਇੱਥੇ ਕਰਦਾ ਮੈਂ ਕੰਮ ਸ਼ਾਮ ਅਤੇ ਮੈਂ ਗੈਰੇਜ 'ਚ ਆਇਆ ਸੀ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਬੰਦਾ ਕੰਮ ਕਿਹੜੀ ਚੀਜ਼ਾਂ ਦਾ ਕਰਦਾ ਲੋਕਾਂ ਦੀਆਂ ਗੱਡੀਆਂ ਛੱਡੀਆਂ ਖਰਾਬ ਕਰਦਾ ਪੈਂਟ ਸੈਂਟ ਕਰਕੇ ਦੇਈਦਾ ਪੁੱਠਾ ਸਿੱਧਾ ਅਗਰ ਖਰਾਬ ਹੋ ਜਾਏ ਤਾਂ ਫਿਰ ਲੈ ਆਉਂਦੇ ਨੇ ਫਿਰ ਕਰ ਲਈਦਾ ਪੁੱਠਾ ਸਿੱਧਾ ਪੈਂਟ ਮਾਰੋ ਗੱਡੀ ਦੇਖ ਦੇ ਦੱਸ ਮੈਨੂੰ ਐਨੀ ਮੇਰੀ ਰੋਟੀਨ ਹੁੰਦੀ ਦੇ ਦੀ ਆਪਣੀ ਗਾਹਕਾਂ ਨੂੰ ਗੱਡੀਆਂ ਛੱਡੀਆਂ ਪੈਂਟ ਕਰਦੇ ਅਤੇ ਇਹ ਮੇਰੇ ਇੱਥੇ ਕੰਮ ਹੁੰਦਾ ਤਾਂ ਫਿਰ ਜਾਵਾਂਗੇ ਘਰ ਗੱਡੀ ਮੈਂ ਚੈੱਕ ਕਰਾਵਾਂਗੇ ਜਦੋਂ ਪੈਂਟ ਹੋ ਜਾਏਗੀ ਸਾਰੀ ਨਾ ਫਿਰ ਤੁਹਾਨੂੰ ਵਿਖਾਵਾਂਗਾ ਦੇਸੀ ਬੰਦਾ ਕਰਦਾ ਕੀ ਹੈ ਜੀ ਗੱਡੀ ਪੈਂਟ ਲਾਕਰ ਸ਼ਾਕਰ ਲਾ ਕੇ ਵਿਖਾਵਾਂਗੇ ਤੁਹਾਨੂੰ ਨਾ ਜੇ ਯੂਕੇ ਦੇ ਅੰਦਰ ਦੇਸੀ ਕੰਮ ਹੁੰਦਾ ਕੀ ਗੱਡੀ ਛੱਡੀ ਮੈਂ ਕਰ ਲਈ ਪੈਂਟ ਅਤੇ ਹੁਣ ਜਾਣਾ ਘਰ ਵਿਖਾਉਂਦੇ ਹਾਂ ਤੁਹਾਨੂੰ ਇਹ ਦੇਸੀ ਮਾਹੌਲ ਦੇ ਅੰਦਰ ਗੱਡੀ ਗਈ ਸੁੱਕ ਲਾਕਰ ਸ਼ਾਕਰ ਲੱਗ ਗਿਆ ਤਾਂ ਚਮਕ ਸ਼ਮਕ ਆ ਗਈ ਗੱਡੀ ਨੂੰ ਜੀ ਗਾਹਕ ਨੂੰ ਦੇਵਾਂਗੇ ਵਾਪਸ ਮੈਂ ਤੁਹਾਡੇ ਨਾਲ ਸ਼ੇਅਰ ਕਰੀਏ ਬੰਦਾ ਕੰਮ ਕਿਹੋ ਜਿਹਾ ਕਰਦਾ ਅਤੇ ਚੈੱਕ ਕਰਾਉਂਦਾ ਮੈਂ ਜ਼ਰਾ ਕੈਮਰੇ ਦਾ ਰੁੱਖ ਚੇਂਜ ਕਰਕੇ ਤਾਂ ਵਿਖਾਉਂਦਾ ਤੁਹਾਨੂੰ ਮੈਂ ਆਪਣਾ ਚੈੱਕ ਕਰੋ ਜੀ ਇਹ ਚੈੱਕ ਕਰੋ ਇਹ ਵੇਖਿਆ ਜੇ ਇਹ ਦੇਸੀ ਤਰੀਕੇ ਨਾਲ ਕੀਤਾ ਸਾਰਾ ਪਿੰਡ ਖਰਾਬ ਸੀ ਟੁੱਟਿਆ ਭੱਜਿਆ ਹੋਇਆ ਇਹ ਵੇਖੋ ਹੋ ਗਿਆ ਸਾਰਾ ਠੀਕ ਅਤੇ ਮੈਂ ਜਾਂਦਾ ਘਰ ਹੱਥ ਵੀ ਮੇਰੇ ਵੇਖੋ ਖਰਾਬ ਸ਼ਰਾਬ ਹੋ ਗਏ ਨੇ ਸਾਰੇ
ਵੇਖਿਆ ਜੇ ਮਿਹਨਤ ਕਰਨੀ ਪਵੇ ਤਾਂ ਕੰਮ ਇਹੋ ਜਿਹਾ ਹੁੰਦਾ ਫਿਰ। ਠੀਕ ਹੈ ਜੀ, ਚੱਲਦੇ ਹਾਂ ਹੁਣ ਘਰ, ਅਤੇ ਮਿਲਦੇ ਹਾਂ ਤੁਹਾਨੂੰ ਘਰ ਜਾ ਕੇ। ਕੱਪੜੇ ਛੱਪੜੇ ਧੋ ਕੇ ਤਾਂ ਬੁੱਢੀ ਕੋਈ ਬਰਗਰ ਸ਼ਰਗਰ ਬਣਾ ਰਹੀ ਸੀ, ਅਤੇ ਮੈਂ ਆਖਿਆ ਤੂੰ ਬਰਗਰ ਬਣਾ, ਮੈਂ ਕੰਮ ਕਰਕੇ ਆਇਆ ਜਲਦੀ ਜਲਦੀ, ਅਤੇ ਕੰਮ ਹੈ ਸਾਰਾ ਕਰ ਲਿੱਤਾ। ਚਲੋ ਚੱਲਦੇ ਹਾਂ, ਤੁਹਾਨੂੰ ਘਰ ਦਾ ਮਾਹੌਲ ਵਿਖਾਉਂਦੇ ਹਾਂ ਅਤੇ ਬਰਗਰ ਸ਼ਰਗਰ ਖਾਂਦੇ ਹਾਂ ਅਤੇ ਤੁਹਾਨੂੰ ਵੀ ਖਵਾਉਂਦੇ ਹਾਂ। ਠੀਕ ਹੈ ਜਨਾਬ, ਮੈਂ ਆਇਆ ਸੀ ਕੰਮ ਤੋਂ ਅਤੇ ਮੈਂ ਗਿਆ ਉੱਥੇ ਨਾਹ ਨੂਹ ਕੇ ਆਇਆ, ਅਤੇ ਮੈਂ ਥੱਲੇ ਵੇਖਿਆ ਤਾਂ ਬੌਸ ਮੇਰਾ ਅੱਜ ਫਿਰ ਕੁਝ ਪਕਾ ਰਿਹਾ ਸੀ, ਬਰਗਰ ਸ਼ਰਗਰ ਬਣਾ ਰਿਹਾ। ਮੈਂ ਕਰੀਏ ਤੁਹਾਡੇ ਨਾਲ ਵੀ ਸ਼ੇਅਰ ਵੀ, ਅਤੇ ਬੌਸ ਕਹਿੰਦਾ ਜਿਹੜੇ ਬਣਾਉਂਦਾ ਤਾਂ ਵੜ ਜਾਂਦਾ ਕਿਚਨ ਦੇ ਵਿੱਚ, ਇਹਨਾਂ ਮੈਂ ਮਾਰ ਪੈ ਜਾਂਦੇ ਜਾਂ ਮੈਂ ਵੀਡੀਓ ਬਣਾਵਾਂ ਤੁਹਾਨੂੰ ਮੈਂ ਰੋਕ ਕੇ ਰੱਖਿਆ। ਮੈਂ ਬੌਸ ਜੀ ਕਿਧਰ ਵੀ ਅਜੇ ਕੁਝ ਕੰਮ ਕਰਨਾ ਤਾਂ ਮੈਂ ਸ਼ੇਅਰ ਕਰਨੀ ਬਣਦੀ ਹੈ। ਚਲੋ ਜੀ ਚੱਲਦੇ ਹਾਂ ਕਿਚਨ ਦੇ ਅੰਦਰ, ਵਿਖਾਉਂਦੇ ਹਾਂ ਜੀ ਸਾਡਾ ਬੌਸ ਅੱਜ ਕੀ ਬਣਾ ਰਿਹਾ। ਇਸ ਤੋਂ ਪਹਿਲੇ ਮਾਰ ਪੈ ਜਾਂਦੇ ਅਤੇ ਚੱਲਦੇ ਹਾਂ ਅੰਦਰ ਆਰਾਮ ਦੇ ਨਾਲ। ਠੀਕ ਹੈ ਜੀ, ਖੋਲ ਦਿੰਦੇ ਹਾਂ ਸ਼ੀਸ਼ਾ ਸ਼ੀਸ਼ਾ। ਲਓ ਜੀ ਆ ਗਏ ਕਿਚਨ। ਬੌਸ ਜੀ ਕੀ ਬਣਾ ਰਹੇ ਹੋ? ਸ਼ਾਮੀ ਕਬਾਬ ਬਰਗਰਸ। ਸ਼ਾਮੀ ਕਬਾਬ, ਬੌਸ ਮੇਰਾ ਕਹਿੰਦੇ ਸ਼ਾਮੀ ਕਬਾਬ। ਵਾਹ ਜੀ ਵਾਹ, ਅੰਡੇ ਖਾ ਲਓ ਜੀ, ਪਾਕਿਸਤਾਨ ਦੇ ਅੰਡੇ ਖਾਣੇ ਨੇ, ਪਾਕਿਸਤਾਨੀ ਫਰੀ ਰੇਂਜ ਦੇਸੀ ਮੁਰਗੀਆਂ ਦੇ ਅੰਡੇ, ਵੈਸੇ ਕਹਿ ਰਹੇ ਫਰੀ ਰੇਂਜ ਦੇਸੀ ਹੁੰਦੇ। ਇਹ ਚੀਜ਼ ਵੇਖ ਰਹੇ ਜੀ, ਪਾਕਿਸਤਾਨ ਗਿਆ ਸੀ ਤਾਂ ਉੱਥੋਂ ਮੈਂ ਲੈ ਗਿਆ ਹਾਂ। ਮੈਂ ਜ਼ਰਾ ਬੜੀ ਪਸੰਦ ਜੀ ਲੱਗੀ ਹੈ, ਅਤੇ ਅੰਡਾ ਬੜਾ ਜ਼ਬਰਦਸਤ ਫੈਂਟਿਆ ਜਾਂਦਾ ਇਹਦੇ ਨਾਲ। ਵੇਖਿਆ ਜੀ ਜਿਹੜੀ ਇੱਥੋਂ ਮਿਲਦੀ ਹੈ ਨਾ, ਕੋਈ ਖਾਸ ਨਹੀਂ ਮਿਲਦੀਆਂ ਉਹ, ਅਤੇ ਮੈਂ ਉਹ ਵੇਖਿਆ ਸੀ ਰੇਹੜੀ ਵਾਲਿਆਂ ਕੋਲ ਨਾ, ਉਹ ਸ਼ਾਮੀ ਕਬਾਬ ਬਰਗਰ ਬਣਾਉਂਦਾ ਸੀ, ਅਤੇ ਉਹ ਮੈਂ ਵੇਖੀ ਉਹਨਾਂ ਕੋਲ, ਅਤੇ ਮੈਨੂੰ ਬੜੀ ਪਸੰਦ ਆਈ, ਕੰਮ ਬੜਾ ਜਲਦੀ ਹੋ ਜਾਂਦਾ। ਅਤੇ ਇਹ ਸ਼ਾਮੀ ਅਸੀਂ ਬਣਾ ਕੇ ਪਹਿਲੀ ਰੱਖੇ ਨੇ ਵਾਈਫ ਮੇਰੀ। ਉਹ ਲੈ ਜਾ ਮਾਮਾ, ਕਿਹੜੇ ਸਾਈਡ ਤੋਂ ਜੀ? ਬੌਸ ਕਹਿੰਦਾ ਮੈਂ ਆਪ ਹੀ ਲਾ ਦਿੰਦਾ। ਇਹ ਸ਼ਾਮੀਆਂ ਜੀ ਕੀਮੇ ਦੀਆਂ, ਚਿਕਨ ਦਾ ਕੀਮਾ ਨਹੀਂ, ਦੂਜਾ ਮੀਟ ਵਾਲਾ ਕੀਮਾ, ਅਤੇ ਦਾਲ ਚਾਲ ਪਈ ਹੈ ਆਮ ਜੀ, ਅਤੇ ਪਿਆਜ਼ ਸ਼ਿਆਜ਼ ਬੌਸ ਮੇਰਾ ਕੱਟ ਕੇ ਰੱਖਿਆ। ਅਤੇ ਚਲੋ ਜੀ ਕਰਦੇ ਹਾਂ ਫਰਾਈ ਸ਼ਰਾਈ। ਬੌਸ ਜੀ ਕਰੋ ਫਰਾਈ ਸ਼ਰਾਈ, ਫਿਰ ਵਿਖਾਓ ਸਾਨੂੰ ਵਧੀਆ ਜਿਹਾ। ਬੌਸ ਮੈਨੂੰ ਕਾਵੜ ਛਾਵੜ ਚੜ੍ਹ ਜਾਂਦੀ, ਪਰ ਕੀ ਕਰੀਏ ਹੁਣ, ਫਿਰ ਥੋੜ੍ਹਾ ਬਹੁਤ ਬਰਦਾਸ਼ਤ ਕਰਨਾ ਪੈਂਦਾ ਬੌਸ ਜੀ। ਹਾਂਜੀ ਕੋਈ ਰੈਸਪੀ ਸ਼ੈਸਪੀ ਨਹੀਂ ਹੈ, ਤਾਂ ਮੈਂ ਨਾਲ ਇਹਦੇ ਨਾ, ਇਸ ਤੋਂ ਪਹਿਲੇ ਬੌਸ ਨੂੰ ਕਵਰ ਚੜ੍ਹ ਜਾਏ। ਅਤੇ ਬੌਸ ਜੀ ਬਣਾਓ ਜ਼ਰਾ। ਵਾਹ ਜੀ ਵਾਹ, ਅਜੇ ਸ਼ਾਮੀਆਂ ਸੁੱਤੀਆਂ ਹੋਈਆਂ ਨੇ, ਤੇਲ ਗਰਮ ਨਹੀਂ ਹੈ। ਅੱਛਾ ਬੌਸ ਕਹਿੰਦਾ ਜੀ ਮੈਂ ਗੈਸ ਥੱਲੇ ਕਰ ਦਿੱਤਾ ਹੈ, ਅਤੇ ਆਸਤਾ ਆਸਤਾ ਪੱਕ ਰਹੀਆਂ ਨੇ, ਗੈਸ ਉੱਤੇ ਹੋਏਗਾ ਤਾਂ ਮਾਸ਼ਾ ਹੋਏਗਾ। ਅਤੇ ਅਸੀਂ ਬੌਸ ਮੇਰੇ ਫਰੀਜ਼ ਕੀਤੀਆਂ ਸੀ ਜੀ, ਤਾਂ ਫਿਰ ਸ਼ਾਮੀ ਆਰਾਮ ਦੇ ਨਾਲ ਬਣ ਜਾਂਦੀਆਂ, ਟੁੱਟਦੀਆਂ ਛੁੱਟਦੀਆਂ ਨਹੀਂ, ਫਿਰ ਡੀਫਰੋਸ ਹੁੰਦੀਆਂ ਨੇ, ਅਤੇ ਫਿਰ ਪੈਨ 'ਚ ਆਰਾਮ ਦੇ ਨਾਲ ਕੁੱਕ ਹੋ ਜਾਂਦੀਆਂ। ਵਾਹ ਜੀ ਵਾਹ, ਕਿਆ ਬੋਲਾਂ ਜੀ ਬੌਸ ਜੀ ਤੁਹਾਡੀਆਂ। ਅੰਡੇ ਵਾਲੇ ਬਰਗਰ ਖਾਵਾਂਗੇ ਜੀ, ਅਤੇ ਨਾਲ ਦੇਸੀ ਚਟਨੀ ਬੌਸ ਮੇਰੇ ਆਉਣ ਤੋਂ ਪਹਿਲੇ ਸ਼ਾਲੀ ਬਣਾ ਲਈ ਨਾ। ਬੋਲ ਮੈਂ ਤੇਰਾ ਇੰਤਜ਼ਾਰ ਨਹੀਂ ਕਰਨਾ, ਮੈਂ ਕੰਮ 'ਤੇ ਗਿਆ ਸੀ, ਗੈਰੇਜ 'ਚ ਕੰਮ ਸ਼ੰਮ ਕੀਤਾ, ਅਤੇ ਮੈਂ ਘਰ ਵੜਿਆ ਤਾਂ ਬੜੀ ਖੁਸ਼ਬੂ ਹੋ ਰਹੀ ਸੀ, ਬੜੀ ਮਜ਼ੇਦਾਰ, ਮੈਂ ਕਿਹਾ ਵਧੀਆ ਜੀ ਚੀਜ਼ ਬਣੀ ਹੋਈ ਹੈ। ਬਹੁਤ ਹੀ ਮਿਹਰਬਾਨੀ ਹੈ, ਨਵੀਂ ਤੋਂ ਨਵੀਂ ਚੀਜ਼ਾਂ ਬਣਾ ਕੇ ਖਵਾਉਂਦਾ ਰਹਿੰਦਾ। ਬਿਲਕੁਲ ਜੀ ਜ਼ਬਰਦਸਤ, ਬੌਸ ਨਾਲ ਤਾਂ ਰੌਣਕ ਨੇ ਸਾਰੀਆਂ ਜੀ, ਸ਼ਾਮੀਆਂ ਹੋ ਰਹੀਆਂ ਨੇ ਤਿਆਰ, ਤਾਂ ਕੁਝ ਬੌਸ ਪਹਿਲੇ ਬਣਾ ਕੇ ਰੱਖੀਆਂ ਸੀ, ਚਟਨੀ ਬਣਾਈ ਸੀ, ਅਤੇ ਵਾਹ ਜੀ ਵਾਹ, ਬੜੀ ਜ਼ਬਰਦਸਤ ਚਟਨੀ ਹੈ ਵੇਖਿਆ ਜੀ। ਪੂਦਣਾ ਘਰ ਦਾ ਹੋਵੇ ਤਾਂ ਚਟਨੀ ਤਾਂ ਮਜ਼ੇਦਾਰ ਬਣਨੀ ਹੈ। ਇਹ ਜਾਏਗੀ ਬਰਗਰਾਂ 'ਤੇ, ਇਹ ਅਸੀਂ ਬਰਗਰ ਬੰਦ ਲਿਆਉਂਦੇ ਨੇ ਦੁਕਾਨ ਤੋਂ। ਵਾਹ ਜੀ ਵਾਹ, ਬ੍ਰੀਓਸ਼ ਕਹਿੰਦੇ ਨੇ ਮਿੱਠੇ ਮਿੱਠੇ ਮਿੱਠੇ, ਇਹ ਸਾਰੇ ਮਿੱਠੇ ਨੇ, ਅਤੇ ਕੁਝ ਫਿੱਕੇ ਵੀ ਹੈ ਨੇ। ਇਹ ਮੇਰਾ ਫੇਵਰੇਟ, ਇਹ ਚੀਜ਼ ਪਈ ਜੇ, ਵਾਹ ਜੀ ਵਾਹ। ਅੰਬ ਕਦੇ ਕਦੇ ਨਸੀਬ ਹੁੰਦੇ ਨੇ, ਵੇਖੋ ਦੁਕਾਨ ਤੋਂ ਬੌਸ ਮੇਰਾ ਅੰਬ ਲੈ ਕੇ ਆਇਆ ਸਿਹਰੇ ਗਾਨਿਆਂ ਵਾਲਾ, ਅਤੇ ਇਹ ਅੰਬ ਖਾਵਾਂਗੇ ਜੀ ਬਾਅਦ ਵਿੱਚ, ਅਤੇ ਕਦੇ ਕਦੇ ਹੀ ਮਿਲਦੇ ਨੇ, ਤਾਂ ਫਿਰ ਇੰਜੋਏ ਤਾਂ ਕਰਨਾ ਚਾਹੀਦਾ ਨਾ। ਮੈਂ ਵੇਖੋ ਜੀ ਇਹ ਨਾ ਮੇਰਾ ਫੁੜਕ ਕੇ ਤੇਲ ਪਵੇ ਕੈਮਰੇ 'ਤੇ, ਲੈਂਜ਼ ਹੀ ਜਾਂਦਾ ਰਹੇ, ਅਤੇ ਥੋੜ੍ਹਾ ਦੂਰ ਦੂਰ ਕਰਕੇ ਵਿਖਾਉਂਦੇ ਹਾਂ ਤੁਹਾਨੂੰ। ਵਾਹ ਜੀ ਜ਼ਬਰਦਸਤ ਜੀ ਚਟਨੀ ਹੈ, ਸਾਡਾ ਆਪਣਾ ਦੇਸੀ ਸਟਾਈਲ ਹੈ, ਹਰ ਬੰਦੇ ਦਾ ਆਪਣਾ ਸਟਾਈਲ ਹੁੰਦਾ, ਕਿਉਂ ਬੌਸ ਜੀ? ਵੈਰੀ ਟਰੂ। ਹਾਂਜੀ ਬੌਸ ਕਹਿੰਦਾ ਵੈਰੀ ਟਰੂ, ਠੀਕ ਹੈ ਜੀ। ਅਸੀਂ ਆਪਣੇ ਡਿਫਰੈਂਟ ਸਟਾਈਲ ਨਾਲ ਬਣਾਉਂਦੇ ਹਾਂ ਜੀ, ਬਰਗਰ ਸ਼ਰਗਰ, ਪਿਆਜ਼ ਸ਼ਿਆਜ਼ ਬੌਸ ਪਾ ਦਿੱਤਾ ਹੈ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਜ਼ਬਰਦਸਤ ਜੀ। ਲਓ ਜੀ ਅਜੇ ਤਾਂ ਮਿੱਠੀ ਚਟਨੀ, ਕੀ ਕਹਿੰਦੇ ਨੇ, ਮਿੱਠੀ ਚਟਨੀ ਆਏਗੀ, ਅਤੇ ਅਜੇ ਤਾਂ ਗੱਲ ਕਮੇਓ ਸ਼ਿਓ ਆਏਗੀ, ਤਾਂ ਲੱਗੇਗਾ ਜੀ ਜ਼ਬਰਦਸਤ ਆ ਬਰਗਰ ਤਿਆਰ।
कॉल करके विखाने जी, कॉल करके विखाने तुम। वाह जी वाह, देसी स्टाइल ना, साडे स्टाइल दा बर्गर जे ला दे जी, बॉस जी अंडा शंडा दे दे भी। लो जी बर्गर हो गया जे तैयार, ते थोड़ी जी चटनी और जाएगी उत्ते, ते चटनी साडे बहुत खांदे ने, मिर्चा बहुत खाने, मैं तो घट ही खाना मिर्चा, पहले खाना हूं सी, हूँ नहीं खादिया जानिया। वाह जी वाह, बर्गर हो गया तैयार जी, मैं बर्गर बेचूँ। वाह जी वाह, तो बर्गर एक साढ़े निकाह आ गया जी खाने वास्ते, बारी बारी बुलाई दा। आ वेखो जी बर्गर हो गया जी तैयार, तो हूँ करते हैं जी सर्व। नंबर वार लगे होंगे तो गर्म गर्म बॉस खवा देता सानू। वाह जी बर्गर शर्गर तैयार हो गया जी, दे दियो जी अगे बर्गर। देसी चटनी हो मैंने बड़ी घर दी, पाकिस्तान खाईदा हों कदे कदे ना, मां ही सालन शालन ना वे रोटी बही लई, अज अस ब्रेड खाने जी। बिस्मिल्लाह रहमान रहीम जी, स्वाद बड़ा आंदा जी चटनी नाल, नाल होवे लस्सी, देसी लस्सी बलैती लस्सी नहीं, ओह्दे ते चीनी शीनी पई होंदी, गर्मी दे दिन होंदे सी ना, स्वाद ही बड़ा देंदी, मिर्चां नाल रोटी खाधी, ओह्दे ते लंगरी च करीदा सी, अजकल मशीन च करी है, स्वाद हो गया सब तो जबरदस्त। आ ब्रांड है मिठी, दूजी ब्रांड में पसंद नहीं, भावें शुगर हो जाए पर स्वाद दिंदी है, पाकिस्तान की मिठी मिलती है, यकीन मन का बड़ा स्वाद है। बच्चा पार्टी खा रही थे, हूँ मैं तो रह गया बॉस, हूँ मैं तो बॉस खाना जी बर्गर शर्गर, की हाल है। ਇਹ ਸਾਡੇ ਬਰਗਰ ਹੋ ਗਏ ਤਿਆਰ ਜਨਾਬ, ਉਹ ਜੀ ਸੋਸ ਸੋਸ ਬਹੁਤ ਜੀ, ਭੁੱਖ ਬੜੀ ਡਾਢੀ ਲੱਗੀ ਜੇ, ਬਿਲਕੁਲ ਜੀ ਭੁੱਖ ਤਾਂ ਡਾਢੀ ਲੱਗਦੀ ਹੈ ਬਰਗਰ ਵਾਲੇ, ਉਹ ਵੀ ਅੰਡੇ ਵਾਲੇ, ਅਤੇ ਕਿਆ ਬਾਤ ਆ ਜੀ, ਅੰਡੇ ਵਾਲੇ ਬਰਗਰ ਖਾਣਾ ਬੜਾ ਸਵਾਦ ਦਿੰਦੇ, ਅਤੇ ਸਾਡੇ ਸੈਲਡ ਸੁਲਡ ਜ਼ਿਆਦਾ ਨਹੀਂ ਖਾਂਦੇ, ਅਤੇ ਫਿਰ ਅਸੀਂ ਸਾਲ ਦੀ ਸਾਦਾ ਜਿਹਾ ਪਿਆਜ਼ ਪਾਇਆ ਸੀ ਬਰਗਰਾਂ 'ਤੇ, ਮੈਂ ਰਹਿਣ ਦਿਓ, ਅਤੇ ਹੁਣ ਚਟਨੀ ਹੋਵੇਗੀ ਨਾਲ, ਅਤੇ ਨਾਲ ਹੋਵੇਗੀ ਮਿੱਠੀ ਚਟਨੀ, ਅਤੇ ਫਿਰ ਸਵਾਦ ਦੇਣਗੇ ਸਹੀ ਪਾਕਿਸਤਾਨੀ। ਲਓ ਜੀ ਬਰਗਰ ਸ਼ਰਗਰ ਹੋ ਗਏ ਨੇ ਤਿਆਰ ਜਨਾਬ, ਭੁੱਖ ਬੜੀ ਡਾਢੀ ਲੱਗੀ ਜੇ, ਅਤੇ ਮੈਂ ਕਿਹਾ ਤੁਹਾਡੇ ਨਾਲ ਥੋੜ੍ਹਾ ਜਿਹਾ ਸ਼ੇਅਰ ਕਰ ਲਈਏ, ਇਹਨਾਂ ਮੈਂ ਤੁਹਾਡੇ ਮੂੰਹ 'ਚ ਪਾਉਣੀ ਆ ਜੀ, ਅਤੇ ਘਰ ਬਣਾਉਣਾ, ਤਾਂ ਚਟਨੀ ਅਸੀਂ ਦੇਸੀ ਮਾਹੌਲ ਦੇ ਅੰਦਰ ਆ, ਵੇਖੋ ਜੀ ਘਰ ਦੀ ਚਟਨੀ ਬਣੀ, ਜਿਵੇਂ ਹੋਟਲਾਂ 'ਤੇ ਨਹੀਂ ਮਿਲਦੇ, ਬਿਲਕੁਲ ਦੋ ਚਟਨੀਆਂ ਤਾਂ ਲਾਜ਼ਮੀ ਨਾਲ ਹੋਣੀਆਂ, ਹੋਟਲ ਸਵੀਟ ਸਾਡੇ ਕੋਲ ਚਿਲੀ ਸੌਸ ਜੀ, ਇੰਝ ਦਿੰਦੇ ਨੇ ਹੋਟਲਾਂ 'ਤੇ ਦੇਸੀ ਮਾਹੌਲ ਦੇ ਅੰਦਰ, ਅਤੇ ਹੁਣ ਕਰਦੇ ਜੀ ਟਰਾਈ, ਅਤੇ ਤੁਹਾਡੇ ਨਾਲ ਥੋੜ੍ਹਾ ਜਿਹਾ ਕਰਾਂਗਾ ਸ਼ੇਅਰ, ਅਤੇ ਫਿਰ ਬੁੱਢੀ ਨਾਲ ਬਹਿ ਕੇ ਖਾਵਾਂਗੇ ਇਕੱਠੇ, ਕਿਉਂ ਜੀ ਮਾਸ਼ਾ ਅੱਲਾਹ ਬਰਗਰ ਵੇਖੋ, ਅੰਡੇ ਵਾਲਾ ਬਰਗਰ ਹੋਵੇ ਤਾਂ ਉਹਦਾ ਆਪਣੀ ਸਵਾਦ ਸੀ। ਲਓ ਜੀ ਮੈਂ ਹੁਣ ਕਰਨ ਲੱਗਾ, ਡਿਪ ਅਤੇ ਚਟਨੀਆਂ ਦੋਵੇਂ ਲਾਉਣੀਆਂ ਨੇ, ਐ ਇਹ ਹੁੰਦਾ ਜੀ ਦੋਵੇਂ ਚਟਨੀਆਂ ਨਾਲ, ਅਤੇ ਫਿਰ ਖਾਵਾਂਗੇ ਖਾਣਾ ਜੇ, ਆ ਜਾਓ, ਬਹੁਤ ਵਧੀਆ ਲੱਗ ਰਿਹਾ ਵੈਸੇ, ਬਿਸਮਿਲ੍ਲਾ। ਵਾਹ ਜੀ ਵਾਹ, ਮੂੰਹ ਮੇਰਾ ਭਰ ਗਿਆ, ਬਹੁਤ ਜ਼ਬਰਦਸਤ ਬਰਗਰ ਹੈ ਜੀ, ਤੁਸੀਂ ਖਾ ਲਓ ਘਰ ਮੈਂ ਆਓ, ਰੈਸਪੀ ਬਾਜ਼ਾਰੋਂ ਲੈ ਲੈਣਾ, ਬੜੀ ਮਜ਼ੇਦਾਰ ਹੁੰਦੀ ਹੈ, ਅਸੀਂ ਕਿਧਰੋਂ ਲਈ ਸੀ ਰੈਸਪੀ, ਸਪੈਸ਼ਲ ਮੰਗਵਾਈ ਸੀ ਇਹਨਾਂ ਵਾਸਤੇ। ਲਓ ਜੀ ਮੈਂ ਹੁਣ ਜ਼ਰਾ ਬੁੱਢੀ ਨਾਲ ਖਾ ਲਿਆ, ਉਹਦਾ ਫੂਡ ਹੋ ਜਾਏਗਾ ਠੰਡਾ, ਤਾਂ ਪੈ ਨਹੀਂ ਮਾਰ ਮੈਨੂੰ ਬਾਅਦ ਵਿੱਚ, ਅਤੇ ਫਿਰ ਮਿਲਾਂਗੇ ਇਨਸ਼ਾਅੱਲਾ ਜੀ।